بسم الله الرحمن الرحيم ما كل ولي كل حجة ابن الحسن صلواتك عليه وعلى آبائه في هذه الساعة وفي كل ساعة من ساعة الليل والنهار ولي وحافظ وقائد وناصر ودليل وإن حتى تسكنه أرزقا طوعا وتمتعه فيها طويلا يا رب محمد وآل محمد حاضرین مجلس تے شغیرہ کبیرہ گناہ معاف فرما، سارے والدین دے گناہ معاف فرما، سارے مرحومین دے گناہ معاف فرما، بانیان دے جتنے مرحومین اس دنیا تو تر گئے درجات بلند فرما، کربلا والیاں دا سایہ انہاں دی قبراں تے قائم دے فرما، عزادار اور عزاداری دی حفاظت فرما، شیعت دی حفاظت فرما، ہر عزادار دی دھی دے نیک نصیب بنا، ہر شریف دی عزت محفوظ فرما، واجب شمیر کے بلند وان الامین اکسو سارے پردے علی وارث قائم دجل ظہور اللہم صلی علی محمد و آل محمد، تھوڑا آواز کھولیں یار، اج نو ذوالحج بازار وچ رش ہے، ہر مسلمان عید دی تیاری چ مصروف ہے، تساں عزاق خانے چ گھر امام زمانہ دے حوالے کر کے دھیاں نال لے کے ادھے مجمع چ سیاہ لباس ویکھ رہے ہیں، جنہاں کو علم ہے جو لاہور علی دے وارث دی لاش کوفے دیاں گلیاں چ بلا ہوئے، ہائے کر کے بلا ہوئے، ماں حسین دی راضی ہوئے، سیدہ راضی ہوئے، ندیم فضائل دے ایک منت کردہ بھائی حسن ہر عزادار دی بھائی جان ہائے نکل، ویسے مصائب اولاد علی بندیاں واسطے میں پڑھنے جنہاں دی اولاد ہے، 70 بچیاں دے حصے دی، پردے داراں دے حصے دی، بہانا عزاداری دا ایک مرکز ہے، عزادار لوگو اور ماماں دیاں جھولیاں تو عزادار ہو، شاید میں تکراری طور تے لفظ پہ آدھا ہو سن لیکن اپنے تے واجب سمجھ دے ہوئے تیری منت کردہ، عید پڑھیں، عید کریں نہیں، بھلا ہوئے اے تائید ہے، ہائے نہیں عزاداراں دی تائید ہے، دھیاں دے پردے ہونی چاچا جڑے شامل نہیں ہوئے، باہر کھلوتے بندیاں کو بھی شامل کرنا چاہنا، ایڈی جنہاں بھیڑی دے بھرا پردے سے چن او گھر والا ہے، کہیں ماں دا پتر مزدوری کریں دائی تا او گھر والا ہے، کوئی جیل دے محک میں نال تلک رکھنا لے بیٹھا ہوئے تا ہر سال دو تہوار عید دے خصوصی کوٹا ہوندے جن دے چلا وارث قیدیاں کو رہائی دیتی میں دیا، انسانیت دے تقاضے کو وکیل بیٹھا ہوئے میری تائید کر سی بھئی اے انہاں دا وارث کوئی نہیں، ہو سکتا ہے پیچھا مستورہ ہوئے مرد نہ ہوئے جڑا زمانت آیا ہوئے، تو خصوصی آدھ رات لے زمانے کو پتہ ہی نہیں لگن دیں دے رہا کر چھوڑیں دے، سارے بندے امیر نہیں ہوں دے، کوئی عزادار غریب میری بات دی تائید تائید ہائے ہوں دیئے تے پتہ لگویں دے جو کہیں سمجھئے کہیں نہیں سمجھئے، اگر کوئی سردار اپنے بچیاں واسطے عید دے ایام تے نوے کپڑے لوے نا تے ریایاں دے بچے چھوٹے ہوں میں تے انہاں کو نال لائے دیں دے، محلے دا کوئی غریب یتیم بچہ ہوئے تے صاحب شعور
ਸ਼ਰੀਅਤ ਦੇ ਪੈਰੋਕਾਰ ਅਮਲ ਕਰਨ ਵਾਲੇ ਜਿਹੜੇ ਫਰਾਮੀਨ ਪੜ੍ਹਦੇ ਅਤੇ ਵੱਤ ਅਮਲ ਕਰਦੇ, ਜਿਹੜੇ ਹਦੀਸਾਂ ਪੜ੍ਹਦੇ ਅਤੇ ਅਮਲ ਕਰਦੇ, ਉਹ ਯਤੀਮ ਪਰਵਰੀਏ 'ਚ ਯਤੀਮ ਬੱਚਿਆਂ ਕੋਲ ਲੈ ਦਿੰਦੇ। ਗਰੀਬ ਮਜ਼ਦੂਰ ਜਿਹੜਾ ਆਪਣੇ ਘਰ ਦਾ ਨਾਨੋ ਨਫਕਾ ਪੂਰਾ ਨਹੀਂ ਕਰ ਸਕਦਾ, ਈਦ ਦੇ ਮੌਕੇ ਉਹਦੇ ਬੱਚਿਆਂ ਕੋਲ ਵੀ ਉਮਰਾ ਕੱਪੜੇ ਲੈ ਦਿੰਦੇ। ਜਿਹੜਾ ਅਜ਼ਾਦਾਰ ਹੈ, ਜਿਹੜਾ ਅਲੀਉਨ ਵਲੀਉੱਲਾ ਪੜ੍ਹਦਾ ਔਰ ਅਲੀ ਦੀ ਔਲਾਦ ਦਾ ਦਰਦ ਆਪਣਾ ਦਰਦ ਸਮਝਦਾ, ਹੁਸੈਨ ਦਾ ਜ਼ਾਕਿਰ ਹਾਂ ਤੁਹਾਡਾ ਮਹਿਮਾਨ ਹਾਂ, ਅਗਰ ਲੈ ਕੇ ਦਿੱਤੀ ਬੈਠਾ ਕੱਲ੍ਹ ਦਾ ਨੀਂਹ ਚੜ੍ਹਨਾ ਅਤੇ ਲਹਿ ਵੰਜਣਾ। ਮਿਹਰਬਾਨੀ ਕਰੇ ਆਪਣੇ ਬੱਚਿਆਂ ਕੋ ਨਾ ਫਵਾਵੇਂ। ਭਾਈ ਜਾਨ, ਇਹ ਪਰਦੇ 'ਚ ਮੇਰੀਆਂ ਭੈਣਾਂ ਨੇ, ਮੇਰੀਆਂ ਮਾਵਾਂ ਨੇ, ਸੈਯਦਾਦੀਆਂ, ਕਹਿਣ ਦਾ ਪੁੱਤਰਾਂ ਅਤੇ ਕਹਿਣ ਦਾ ਭਿਰਾ, ਛੋਟਾ ਬੱਚਾ ਉਹ ਵੀ ਨਾ ਅਤੇ ਕੱਲ੍ਹ ਆਖੇ ਮੈਂ ਕੋਈ ਨਵੇਂ ਕੱਪੜੇ ਪਵਾ, ਝੋਲੀ 'ਚ ਬਹਾਵੇਂ, ਮੂੰਹ ਚੁੰਮ ਕੇ ਆਖੇ ਬੱਚੜਾ ਸਾਡੀ ਈਦ ਕੋਈ ਨਹੀਂ, ਤੇਰਾ ਬੱਚਾ ਆਖੀ ਮਹੱਲੇ ਦੇ ਹਰ ਕਹਿਣ ਦੇ ਬੱਚੇ ਦੀ ਈਦ ਮੇਰੀ ਕੋਈ ਨਹੀਂ, ਉਹਨੂੰ ਆਖੇ ਲਾਲ ਕਿਵੇਂ ਪਵਾਵਾਂ, ਇਹੋ ਈਦ ਦੀ ਖੁਰਾਤ ਆਈ, ਰੁਪਈਆ ਦੇ ਤੇਰੇ ਜਿਹੜੇ ਪੁੱਤਰ ਆਏ ਜਿਹੜੇ ਕਾਤਲ ਦੇ ਸਾਹਮਣੇ ਹੱਥ ਬੰਨ ਕੇ ਆ ਜਾਏ, ਲਮਾਰ ਸਾਡੀਆਂ ਭੈਣਾਂ ਹੱਥ ਨਾ ਜੋੜੋ, ਮੈਂ ਨੌਕਰ, ਮਰਹਬਾ ਮਰਹਬਾ ਅਜਰੋ ਕੁਮਯਾ ਸੈਯਦਾ, ਭਲਾ ਹੋਵੇ ਯਾਰ ਆਵਾਜ਼ ਵਧਾਵੇਂ, ਮਜਮੇ ਦਾ ਆਵਾਜ਼ ਜ਼ਿਆਦਾ ਮੇਰਾ ਕੰਮ ਹੈ, ਭਲਾ ਹੋਵੇ ਕੁਰਲਾ ਕੇ ਰੋਵਣ ਵਾਲੇ ਕੋ ਬੜੀ ਰੂਹਾਨੀਅਤ ਵਾਲੀ ਫੂੜੀ, ਬੜਾ ਖਲੂਸ ਸ਼ਾਮਿਲ ਹੈ, ਖੁਸ਼ਾਦਾਰਾ ਹੱਕ ਅਦਾ ਕਰ ਛੋੜੇ। ਇਹ ਤਬਲੀਗ ਦਾ ਜ਼ਰੀਆ ਮਜ਼ਾਇਬ ਬਹੁਤ ਬੜੀ ਤਬਲੀਗ ਹੈ, ਇੱਕ ਬਈ ਮਿੰਨਤ ਕਰਕੇ ਔਰ ਮੈਂ ਜਿਹੜੀਆਂ ਸਤਰਾਂ ਪੜ੍ਹਨੀਆਂ ਕੁਝ ਮੈਂ ਇਸ ਤੋਂ ਅਗਲੀ ਮਿੰਨਤ 'ਚ ਕਰਦਾ। ਔਲਾਦ ਦੀ ਜ਼ਿੰਦਗੀ ਹੋਵੇ, ਭੇਣੀ ਦੇ ਨਸੀਬ ਹੋਵੇ, ਜਵਾਨੀਆਂ ਮਾਣੋ, ਮੈਂ ਇੱਕ ਬਈ ਮਿੰਨਤ 'ਚ ਕਰਦਾ ਯਾਰ। ਇਹ ਮਸਾਇਬ ਪਰਦੇਦਾਰਾਂ ਦੇ ਹਿੱਸੇ ਦਾ ਹੀ ਹੈ, ਜਿਹੜੇ ਛੋਟੇ ਬੱਚੇ ਬੈਠੇ, ਤੁਸੀਂ ਤਾਂ ਔਲਾਦ ਵਾਲੇ ਜੋ ਦਰਦ ਸ਼ਾਮਿਲ ਥੀ ਗਏ ਹੋ, ਮਾਲਿਕ ਤੁਹਾਡੀ ਔਲਾਦ ਦੀ ਜ਼ਿੰਦਗੀ ਕਰੇ, ਔਲਾਦ ਦਾ ਕੋਈ ਦੁੱਖ ਨਾ ਦੇਖੋ। ਮੈਂ ਫਿਤਰਤ ਦਾ ਸਹਾਰਾ ਲੈ ਕੇ ਆਵਾਲ, ਮੈਂ ਮਿੰਬਰ 'ਤੇ ਉਹ ਜੁਮਲੇ ਪੜ੍ਹਨੇ ਜੋ ਬਾਬਾ ਮਰਹੂਮ ਪੜ੍ਹਦਾ ਹੈ, ਜੋ ਸ਼ੇਖ ਮੁਫੀਦ ਲਿਖੇ, ਪੜ੍ਹਨ ਵਾਲਾ ਕੋਈ ਅਕਲੇ ਕੁੱਲ ਨਹੀਂ ਹੁੰਦਾ, ਲੇਕਿਨ ਮੇਰੀਆਂ ਸਤਨਾਂ ਲਾਈਵ ਮਜਲਿਸ 'ਤੇ ਚੱਲਦੀ ਹੈ, ਸੁਨੀ ਸ਼ੀਆ ਉਲਮਾ ਦੇ ਸਾਹਮਣੇ ਤਸੱਲੀ ਕਰ ਲਵਾਏ, ਮੈਂ ਆਪਣੇ ਇੱਕ ਇੱਕ ਲਫ਼ਜ਼ ਦਾ ਜ਼ਿੰਮੇਦਾਰ ਹਾਂ। ਰਸੂਲ ਖੁਦਾ ਦੀ ਹਦੀਸ ਹੈ ਨਾ, ਬੱਚਿਆਂ ਨੂੰ ਪਿਆਰ ਕਰੋ, 7 ਸਾਲ ਤੱਕ ਬੱਚਾ ਤੁਹਾਡਾ ਘਰ ਦਾ ਬਾਦਸ਼ਾਹ ਹੁੰਦਾ, ਬਰਤਨ ਤਰੁੱਟੇ ਤਾਂ ਮਾਂ 'ਚ ਮਰੇਂਦੀ ਹੈ। ਭੇਣੀਓ ਮਾਵਾਂ ਹੋ, ਮਾਰਾ ਨਾ ਕਰੋ, ਉਹ ਨੁਕਸਾਨ ਨਹੀਂ ਮਿਲਦਾ, ਇੱਕ ਹੋਰ ਨੁਕਸਾਨ ਹੁੰਦਾ, ਤੁਹਾਡੇ ਬੱਚੇ ਦਾ ਦਿਲ ਟੁੱਟ ਪੈਂਦਾ। ਆਪਣੇ ਬੱਚੇ ਵਾਸਤੇ ਇਹ ਵੀ ਪਿਆਰ ਕਰੋ, ਮਾਰੋ ਨਹੀਂ, ਕਹੇ ਹਮਸਾਏ ਦੇ ਬੱਚੇ ਤੁਹਾਡੇ ਘਰ ਆ ਕੇ ਨੁਕਸਾਨ ਕੀਤਾ, ਬਰਦਾਸ਼ਤ ਕਰੋ, ਨਾਦਾਨ ਹੁੰਦੇ ਨੇ ਬੱਚੇ, ਮਾਰਾ ਨਾ। ਹਾਂ, ਅਗਰ ਗੁੱਸਾ ਹੱਥ ਤੋਂ ਤਜਾਵਜ਼ ਕਰ ਜਾਵੇ ਨਾ ਤਾਂ ਹੱਥ ਉੱਠ ਪਵੇ, ਤਾਂ ਦੋ ਕੈਫੀਤਾਂ ਆਉਂਦੀਆਂ, ਬਾਜ਼ ਬੱਚੇ ਰੋਂਦੇ ਨੇ, ਬਾਜ਼ ਨਹੀਂ ਰੋਂਦੇ। ਮਾਹਰੀਨ ਨਫਸਿਆਤ ਆਦਨ, ਜਿਹੜਾ ਵਾਰਸਾਂ ਲਾਉਂਦਾ ਰੋਂਦਾ, ਜਿਹੜਾ ਯਤੀਮ ਹੁੰਦਾ ਉਹਦੇ ਹੱਥ ਅੱਲਾ ਬਣਾਈ ਮਾਤਮ ਵਾਸਤੇ, ਔਲਾਦ ਦੀਆਂ ਜ਼ਿੰਦਗੀਆਂ ਸਲਾ ਆਪਣਿਆਂ ਦੇ ਗਮ ਵਿੱਚ ਕਦੀ ਹਾਏ ਨਾ ਕਰੋ। ਭਲਾ ਹੋਵੇ ਯਾਰ ਕਰਬਲਾ ਜੈਸੀ ਰੂਹਾਨੀਆਂ ਅਤੇ ਮਜਲਸ ਵਿੱਚ ਵਾਰਸਾਂ ਲਾ ਰੋ ਕੇ ਐਲਾਨ ਕਰਕੇ ਭਾਈ ਜਾਨ ਆਪਣੇ ਪਿਓ ਕੋ ਸੜੇਂਦਾ, ਆਪਣੀ ਮਾਂ ਸੜੇਂਦਾ। ਯਤੀਮ ਇਸ ਤੋਂ ਨਹੀਂ ਰਹਿੰਦਾ ਕੋਈ ਪੱਤਾ ਹੁੰਦਾ ਵਹਿਣਾ ਦਾ ਫਾਇਦਾ ਕੋਈ ਨਾ, ਤਾਂ ਕੋਈ ਮੇਰਾ ਵਾਰਿਸ ਹੈ ਜੇ ਆ ਕੇ ਮੇਰਾ ਬਦਲਾ ਲਵਣਾ। ਬਾਬਾ ਮਾਰਾ ਗਿਆ, ਅੱਛਾ ਵਾਰਸਾਂ ਲਾ, ਅਗਰ ਕਹਿ ਮਾਮੇ ਚਾਚੇ ਤੂੰ ਈਦ ਮੰਗੇ ਨਾ ਤਾਂ ਉੱਚੇ ਲਹਿਜੇ 'ਚ ਮੰਗਸੀ, ਯਤੀਮ ਅਗਰ ਕਹੇ ਤੂੰ ਮੰਗ ਹੀ ਲਵੇ ਤਾਂ ਨਿਮਾਣੇ ਲਹਿਜੇ 'ਚ ਮੰਗਸੀ। ਇਹ ਗੱਲਾਂ ਤੇਰੇ ਜ਼ਹਿਨ 'ਚ ਹੋਈਆਂ ਤਾਂ ਮੈਂ ਜੋੜੀ ਦੀ ਸ਼ਹਾਦਤ ਪੜ੍ਹ ਗਿਆ ਸਾਂ, ਹਰ ਬੰਦਾ ਸ਼ਾਮਿਲ ਹੋ ਸੀ, ਝੋਲੀ ਫੈਲਾ ਕੇ ਅਕੀਦਤ ਨਾਲ ਦੁਆ ਮੰਗੀ ਕਰ, ਔਖੀ ਦੁਆ ਮੰਗੀ ਕਰ ਜਿਹੜੀ ਤੇਰੀ ਦਿਲ 'ਚ ਹੋਵੇ, ਤੇ ਇਹ ਹਿਕਮਤ ਹੀ ਵਸਤੀਆਂ ਅੱਖਾਂ ਨਾਲ ਮੰਗੀ ਦੁਆ ਰੱਦ ਨਹੀਂ ਆਉਂਦੀ। ਔਰ ਬੀਆ ਕੋਈ ਆਵੇ ਨਾ ਆਵੇ, ਬਾਣੇ ਵਾਲੇ ਲਾਹੌਰ ਵਾਲੀ ਆਸੀ ਪੁੱਤਰਾਂ ਦੀ ਮੁਕਾਬਲਾ,
ਜਿਹਦਾ ਅਕੀਦਾ ਨਹੀਂ ਮੰਨਦਾ, ਜੋ ਲਾਹੌਰ ਅਲੀ ਦੀ ਧੀ ਨਹੀਂ। ਆ ਦਿਨ ਜ਼ਾਕਰਾਂ ਦਾ ਬਣਾਇਆ ਹੋਇਆ ਕਿੱਸਾ ਹੈ ਬਈ, ਕੋਈ ਇੱਜ਼ਤ ਵਾਲੀਆਂ ਬੀਬੀਆਂ ਅਤੇ ਅਲੀ ਦੀ ਧੀ ਨਹੀਂ। ਇਹ ਵੱਡੀ ਗੁਰਬਤ ਨੇ, ਜੇ ਲਾਹੌਰ ਅਲੀ ਦੀ ਧੀ ਨਹੀਂ ਤਾਂ ਅਲੀ ਕਿਹੜਾ ਗਰੀਬ ਹੈ ਜਿਹਦੀਆਂ ਧੀਆਂ ਦੀਆਂ ਕਬਰਾਂ ਦਾ ਪਤਾ ਹੀ ਪਹਿਲਾਂ ਹੋਵੇ। ਹਾਏ ਕਰਕੇ ਰੋਵਣ ਵਾਲੇ ਸਾਲਾ ਆਪਣੇ ਦੇ ਗਮ ਵਿੱਚ, ਭੈਣਾਂ ਦੇ ਨਸੀਬ ਹੋਵੋ, ਜਵਾਨੀਆਂ ਮਾਣੋ। ਬਾਬਾ ਮਾਰਾ ਗਿਆ ਅਤੇ ਤਕਦੀਰ ਜ਼ਿੰਦਾਨ ਵਿੱਚ ਖਿੰਨ ਆਈ, ਇੱਕ ਸਾਲ ਦੀ ਕੈਦ ਹੈ। ਜਿਹੜਾ ਜ਼ਿੰਦਾਨ ਮਿਲੇ ਹੱਥ ਨੂੰ ਹੱਥ ਨਹੀਂ ਦਿਸਦਾ। ਅਵਲ ਵਕਤ ਦੇ ਨਮਾਜ਼ੀ, ਪੂਰੇ ਸਾਲ ਦੇ ਰੋਜ਼ੇਦਾਰ ਅਜ਼ਾਨ ਸੁਣਦੇ ਹਨ ਅਤੇ ਤਯੰਮਮ ਕਰਕੇ ਨਮਾਜ਼ ਪੜ੍ਹਦੇ ਹਨ। ਅਫਤਾਰੀ ਵਿੱਚ ਪੂਰਾ ਸਾਲ ਇੱਕ ਜੌ ਦੀ ਰੋਟੀ, ਉਹ ਵੀ ਖੁਸ਼ਕ, ਇੱਕ ਜਾਮ ਗਰਮ ਪਾਣੀ ਦਾ। ਔਰ ਇਹਨਾਂ ਦਾ ਸਬਰ ਲਿਖਿਆ ਰਾਵੀਆਂ, ਇਹਦੇ ਸਾਬਿਰ ਹਨ। ਗਰਮ ਪਾਣੀ ਲੱਭਾਂ 'ਤੇ ਲੱਗਿਆ ਨਾ ਤਾਂ ਕਰਬਲਾ ਦਾ ਮੂੰਹ ਕਰਕੇ ਆਖੇ ਨਾ ਅਲੀ ਅਸਗਰ, ਤੁਹਾਨੂੰ ਗਰਮ ਹੈ ਸਾਨੂੰ ਮਿਲ ਥੱਕੇ, ਤੂੰ ਤਾਂ ਤਰਾਏ ਦੇ ਅੰਦਰ ਦੱਸਾਂ ਵੇ ਮਗਦਾ ਪਾਣੀ ਆਈ, ਦੋ ਦਰਿਆ ਪੈ ਵਹਿੰਦੇ ਹਨ ਮਰੇ ਦੇ ਪੀਰਾਂ। ਭਲਾ ਹੋਵੇ ਵਸੀਲਾ ਬਣਾ ਕੇ ਨਾ ਮਾਸੂਮਾਂ ਦਾ ਆਪਣੀ ਹਾਜਤ ਮੰਗੇ, ਔਲਾਦ ਨਾ ਵੀ ਝੋਲੀ ਖਾ ਲਈ ਹੋਵੀ ਤਾਂ ਪੁੱਤਰ ਮੰਗ ਲਵੇ। ਬਾਬਾ ਮਰਹੂਮ ਪੜਦਾਈ 8 ਜ਼ਿਲ੍ਹਾ, ਜਿਹੜਾ ਕੱਲ ਨਹੀਂ ਗੁਜ਼ਾਰਨ, ਢੇਰ ਸਾਰੇ ਵਾਕਿਆਤ ਨੇ ਛੋੜ ਦਿੱਤੇ, ਵਾਦਾ ਵਫਾ ਹੋ ਗਿਆ। ਮੈਂ ਆਪ ਘੰਟਾ ਲੇਟ ਆਇਆ, ਮਾਲਿਕ ਬਾਨੀ ਦੀ ਫੂੜੀ ਵਿਛਾਈ, ਤੁਹਾਡਾ ਗਿਰੀਆ ਮਾਤਮ ਆਪਣੇ ਦਰਬਾਰ 'ਚ ਇਬਾਦਤ ਸ਼ੁਮਾਰ ਫਰਮਾਵੇ। ਇਹਨਾਂ ਫੂੜੀ ਦਾ ਇਹ ਤਮਾਮ ਕੀਤਾ, ਉਹਨਾਂ ਦੀਆਂ ਨਸਲਾਂ 'ਚ ਅਜ਼ਾਦਾਰੀ ਦਾ ਸਿਲਸਿਲਾ ਜਾਰੀ ਉਹ ਸਾਰੀ ਰਵੇ। ਜਿਹੜੇ ਬਜ਼ੁਰਗ ਬੈਠੇ ਸਫੈਦ ਰੀਸ, 8 ਜ਼ਿਲ ਹੱਜ ਕੋ ਨਹੀਫ ਹੋ ਗਏ, ਕਮਜ਼ੋਰ ਹੋ ਗਏ। ਮੈਂ ਇੱਕ ਇਸ਼ਾਰਾ ਕਰਨਾ, ਜਦੋਂ ਕੈਦੀ ਥੈਨ ਤਾਂ ਨਿੱਕਾ 4 ਸਾਲਾਂ ਦਾ ਅਤੇ ਵੱਡਾ 6 ਸਾਲਾਂ ਦਾ, ਜਦੋਂ ਰਿਹਾ ਪੈ ਥੀਂਦਾ ਨਾ ਜ਼ਿੰਦਾਨ 'ਚੋਂ, ਜਿਹਦੀ ਛੋਟੀ ਔਲਾਦ ਹੋਵੇ, 5 ਸਾਲ ਦਾ ਇਬਰਾਹੀਮ ਉੱਠਾ, 7 ਸਾਲ ਦੇ ਮੁਹੰਮਦ ਦੇ ਸਾਹਮਣੇ ਆ ਬੈਠਾ। ਇਹ ਜੁਮਲੇ ਮੇਰਾ ਬਾਬਾ ਮਰਹੂਮ ਪੜਦਾ, ਆਪਣੀ ਆਸਤੀਨ ਤੋਂ ਕੱਪੜਾ ਹਟਾਇਸ ਅਤੇ ਭਰਾ ਨੂੰ ਆਪਣਾ ਵਜੂਦ ਵਿਖਾ ਕੇ ਪਿਆ ਦੇ, ਵੀਰ ਡਿੱਠਾ ਹੀ ਮੇਰਾ ਗੋਸ਼ਤ ਜ਼ਿੰਦਾਨ ਖਾ ਗਿਆ। ਸਫੈਦ ਰੀਸ ਜਿਤਨੇ ਬਜ਼ੁਰਗ ਬੈਠੇ ਹੋ, 7 ਸਾਲ ਦੇ ਮੁਹੰਮਦ ਦੀ ਚੀਖ ਨਿਕਲ ਗਈ ਮੂੰਹ ਤੇ, ਹੱਥ ਤੇ ਕਹਿਦੇ ਮੇਰੇ ਜ਼ਖਮ ਨਾ ਦੁਖਾ, ਬੋਲ ਕੇ ਆਖਣਾ ਚਾਹੁੰਦੇ ਅਦੇ ਵੀਰ ਜਿਹੜਾ ਦਰੋਗ ਹੈ ਇਹ ਮੋਮਿਨ ਨੇ। ਅਦੇ ਕੈਸਾ ਮੋਮਿਨ ਨੇ, ਕਦੀ ਸਾਡੇ ਕੋਲ ਬੈਠੇ, ਕਦੀ ਸਾਨੂੰ ਖੁੱਲੀ ਫਿਜ਼ਾ ਤੇ ਲੈ ਗਏ, ਸਾਲ ਦੀ ਅਫਤਾਰੀ ਕਦੀ ਉਹ ਸਾਨੂੰ ਠੰਡਾ ਪਾਣੀ ਦਿੱਤਾ। ਅਦੇ ਵੀਰ ਉਹ ਜਾਣਦਾ ਨਹੀਂ ਜੋ ਅਸਾਂ ਸਹੀ ਆਦਾ, ਅਗਰ ਉਹ ਜਾਣਦਾ ਹੁੰਦਾ ਸਨ ਰਿਹਾ ਕਰ ਛੋੜਿਆ। ਅਦੇ ਤੈਨੂੰ ਕਿਵੇਂ ਅੰਦਾਜ਼ਾ, ਅਦੇ ਜਿੱਦਾਂ ਪਾਣੀ ਅਤੇ ਖਾਣਾ ਰੱਖਦਾ ਨਾ, ਬੜੇ ਇੱਜ਼ਤ ਔਰ ਇਹਤਰਾਮ ਨਾਲ ਮੁਹੰਮਦ ਵਾਲੇ ਮੁਹੰਮਦ 'ਤੇ ਦਰੂਦ ਪੜਦਾ। ਮਸ਼ਵਰਾ ਪਸੰਦ ਆਏ, ਦਰੋਗ ਅਫਤਾਰੀ ਦੇਵਣਾ ਹੈ, ਸਲਾਖ 'ਤੇ ਦਸਤਕ ਦੇ ਕੇ ਹੱਟਣ ਲੱਗਾ। ਵਾਰਸਤ ਯਤੀਮ ਦੇ ਲਹਿਜੇ ਦਾ ਅੰਦਾਜ਼ਾ ਜ਼ਹਿਨ 'ਚ ਰੱਖੇ, ਤੇਰੀ ਹਾਏ ਨਿਕਲ ਜਾਵੇ। ਇਹ ਅਫਤਾਰੀ ਰੱਖ ਕੇ ਹੱਟਣ ਲੱਗਾ ਅਤੇ ਯਤੀਮ ਬੋਲਣ, ਚਾਚਾ ਖਾਣਾ ਚਾਹ ਲੈ, ਸਾਰੇ ਸ਼ਾਮਿਲ ਨਹੀਂ ਹੋਏ ਬਾਣੇ ਵਾਲਿਓ। ਅਦੇ ਮੇਰੇ ਪੈਰਾਂ ਤਲੋਂ ਜ਼ਮੀਨ ਨਿਕਲੀਏ ਨਾ ਰੁਕਦਾ, ਮੈਂ ਰੁਕ ਗਿਆ। ਮੈਂ ਆਖਿਆ ਕੁਝ ਮੰਗਦੇ ਹੋ? ਅਦੇ ਨਾ ਅਸਾਂ ਮੰਗਣ ਵਾਲੇ ਨਹੀਂ, ਅਸਾਂ ਦੇਵਣ ਵਾਲੇ। ਮੰਗਣਾ ਆਉਂਦਾ ਤਾਂ ਤੇਰੇ ਕੋਲ ਠੰਡਾ ਪਾਣੀ ਮੰਗੂਆਂ, ਤੇਰੇ ਕੋਲ ਤਾਜ਼ਾ ਖਾਣਾ ਮੰਗੂਆਂ, ਤੇਰੇ ਕੋਲ ਖੁੱਲ੍ਹੀ ਫਿਜ਼ਾ ਮੰਗੂਆਂ। ਅਦੇ ਮੈਂ ਰੁਕਿਆ ਜਿਵੇਂ ਤੱਸਾ ਪਾਣੀ ਦਵਾਉਂਦਾ। ਅਦਨ ਫਕਤ ਤੇਰੇ 'ਤੇ ਦੋ ਸਵਾਲ ਕਰਨੇ। ਰਾਵੀ ਲਿਖੇ ਪਹਿਲਾ ਸਵਾਲ ਮੁਹੰਮਦ ਨੇ ਕੀਤਾ, ਆ ਤਾਰਿਫੋ ਮੁਹੰਮਦ ਨਿਲ ਮੁਸਤਫਾ, ਮਦੀਨੇ ਵਾਲੇ ਮੁਹੰਮਦ ਕੋ ਜਾਣਨੇ? ਅੱਖਾਂ ਵਸ ਪਈਆਂ ਸਾ, ਅਦੇ ਹੋਵਾ ਨਬੀ ਉਹਨੂੰ ਮੇਰਾ ਨਬੀ ਹੈ। ਜਿਵੇਂ ਬੁੱਢਦੇ ਕੋ ਕਿਨਾਰਾ ਮਿਲੇ ਨਾ ਤਾਂ ਫੌਰਨ ਦੂਆ ਸਵਾਲ ਕੀਤਾ, ਆ ਤਾਰਿਫੋ ਅਲੀ ਇਬਨ ਅਬੀ ਤਾਲਿਬ, ਨਜਫ ਦੇ ਵਾਲੀ ਅਲੀ ਕੋ ਜਾਣਨੇ? ਅਦੇ ਹੋਵਾ ਇਮਾਮੀ ਉਹ ਮੇਰਾ ਇਮਾਮ ਹੈ। ਜਿਹੜੇ ਅਲਮਾਲੇ ਦੇ ਨੌਕਰ ਬੈਠੇ ਹੋ ਦੂਰ ਖੜਾ, ਇਬਰਾਹੀਮ ਅੰਮਾ ਦਾ ਜਾਇਆ ਦੋ ਸਵਾਲ ਤੋਂ ਹੀ ਪੁੱਛਣ, ਤ੍ਰੀਆ ਮੈਂ ਪੁੱਛਾਂ, ਅਜੇ ਲਿਖੇ ਲਿਖੇ ਹੱਥ ਬਣ ਕੇ ਖੜਾ ਦੇ ਮੁਹੰਮਦ ਅਤੇ ਅਲੀ ਦੇ ਜਾਣਨ ਵਾਲਾ ਤਾਰਿਫ ਅਬਾਸ ਇਬਨ ਅਲੀ। ਚਲੋ ਸ਼ੀਆ ਲੋ ਜਿਹਦੀ ਹਾਇਲ ਨਿਕਲੇ, ਅਬਾਸ ਨੂੰ ਜਾਣਨਾ
ਚਾਚਾ ਤਲੀਆਂ ਮਿੱਠੀ ਤੇ ਆ ਲੱਗੀਆਂ ਲਾਂਡੇ ਉਹ ਗਾਜ਼ੀ ਜਿਹਨੇ ਮਾਣ ਤੇ ਜ਼ੈਲਾ ਮਦੀਨਾ ਛੋੜਾਈ ਭਲਾ ਵੇ ਕੁਰਲਾ ਕੇ ਰੋਵਣ ਵਾਲੇ ਸਲਾ ਆਪਣੇ ਦੇ ਗਮ ਵਿੱਚ ਕਦੀ ਹਾਏ ਨਾ ਕਰ ਮੈਂ ਨਾ ਕਰ ਜਲਦੀ ਦੇ ਨਾਲ ਜ਼ਿੰਦਾਨ ਦਾ ਦਰ ਖੋਲਸ ਮਤਮੈਨ ਖੜੇ ਰਹਿਣ ਹਸਨ ਭਾਈ ਪਿੰਜਰੇ ਦਾ ਇਮਾਮ ਹੁਸੈਨ ਦੇ ਜ਼ਾਕਿਰ ਹੋ ਬਹੁਤ ਬੜਾ ਇਸ਼ਾਰਾ ਕਰਨ ਲੱਗਾ ਔਰ ਇਹੋ ਜਿਹੀਆਂ ਰਿਵਾਇਤਾਂ ਮੈਂ ਜਾ ਕੇ ਰੈਡ ਕਰਨ ਬੰਦੇ ਰੋਂਦੇ ਚੁੱਪ ਕਰ ਵੈਂਦੇ ਨੇ ਲੇਕਿਨ ਮਕਸਦ ਮਸਾਇਬ ਦਾ ਖਤਮ ਥੀ ਵੈਂਦੇ ਮੁਤਮੈਨ ਖੜੇ ਰਹਿਣ ਅਦੇ ਫਿਤਰਤ ਹੈ ਦਰ ਖੁੱਲ੍ਹੇ ਤਾਂ ਕੈਦੀ ਤੁਰਦੇ ਨੇ ਦਰ ਖੁੱਲ੍ਹੇ ਤਾਂ ਪੱਖੀ ਉੱਡ ਪਾਉਂਦੇ ਨੇ ਬੱਚੇ ਆਵੇ ਅਦਨ ਤੈਂ ਨਹੀਂ ਸੁਝਾਤਾ ਤੇ ਕੋ ਪਹਿਲੇ ਨਹੀਂ ਸੇ ਆਖਾ ਅਸਾਂ ਮੰਗਣ ਵਾਲੇ ਨਹੀਂ ਅਸਾਂ ਦੇਵਣ ਵਾਲੇ ਹੈ ਅਸਾਂ ਘਰ ਵਸਾਵਣ ਵਾਲੇ ਹੈ ਅਸਾਂ ਉਜਾੜਨ ਵਾਲੇ ਨਹੀਂ ਅਸਾਂ ਤੇਰੇ ਕੈਦੀ ਚ ਨਹੀਂ ਅਸਾਂ ਤਾਂ ਉਹਦੀ ਰਜ਼ਾ ਚ ਕੈਦ ਜਜ਼ਬਾਤੀ ਫੈਸਲਾ ਨਾ ਕਰ ਤੇਰੀ ਚਿੱਟੀ ਦਾੜੀ ਹੈ ਤੇਰੀ ਛੋਟੀ ਔਲਾਦ ਹੈ ਹਾਕਮ ਦੀ ਮਰਜ਼ੀ ਦੇ ਬਗੈਰ ਕੋਈ ਇੱਕ ਕੈਦੀ ਆਜ਼ਾਦ ਕਰੇ ਉਹਦੀ ਸਜ਼ਾ ਹੈ 50 ਕੋੜਾ ਜਿਹਨੂੰ ਕਰੀਮੀ ਸਮਝ ਆਈ ਉਹ ਔਲਾਦ ਬਿਸਤਰ ਤੇ ਲਫ਼ਜ਼ ਯਾਦ ਆਸਨ ਉਹਦੀ ਅੱਖ ਵਜ਼ੂ ਕਰ ਸੀ ਅਸਾਂ ਘਰ ਵਸਾਵਣ ਵਾਲੇ ਜਜ਼ਬਾਤੀ ਫੈਸਲਾ ਨਾ ਕਰ ਤੇਰੇ ਕੈਦੀ ਨਾ ਉਹਦੀ ਰਜ਼ਾ ਦੇ ਕੈਦੀ ਜਿਹੜਾ ਹਾਕਮ ਦੀ ਮਰਜ਼ੀ ਤੋਂ ਬਗੈਰ ਇੱਕ ਕੈਦੀ ਆਜ਼ਾਦ ਕਰੇ ਉਹਦੀ ਸਜ਼ਾ 50 ਕੋੜਾ ਤੂੰ 2 ਪਿਆ ਛੁੜੇ ਨੇ ਤੇਰੀ ਸਜ਼ਾ ਬਣਸੀ 100 ਕੋੜਾ ਅਤੇ ਅੱਜਾਂ ਤੇਰੀ ਸਜ਼ਾ ਰਹਿੰਦੀ ਹੋ ਸੀ ਤੇਰੀ ਜ਼ਿੰਦਗੀ ਮੁੱਕ ਪਈ ਸੀ ਤੇਰੀ ਛੋਟੀ ਔਲਾਦ ਹੈ ਸਾਡੀ ਰਿਹਾਈ ਦੇ ਜੁਰਮ ਜੇ ਕਤਲ ਹੋ ਜਾਵੇ ਤੇਰੇ ਬੱਚੇ ਯਤੀਮ ਹੋ ਕੇ ਰੁੱਲ ਨਵੇਂ ਸਨ ਹੁਣ ਸ਼ਾਮਿਲ ਹੋਇਓ ਹਾਣੇ ਵਾਲੇ ਪਤਾ ਲੱਗਾ ਜੋ ਮੈਨੂੰ ਮਾਫ਼ੀ ਦਾ ਮੌਕਾ ਫੜੇ ਦਿਲ ਇੱਕ ਹੱਥ ਮੁਹੰਮਦ ਦੇ ਕਦਮਾਂ 'ਤੇ ਦੂਆ ਇਬਰਾਹੀਮ ਦੇ ਕਦਮਾਂ 'ਤੇ ਰੱਖ ਕੇ ਆਦੇ ਮੇਰੇ ਰੁੱਲ ਦਿਲ ਤਾਂ ਪੈ ਰੁੱਲੇ ਨੇ ਮੇਰੇ ਰੁਕਈਆ ਦੀ ਜੋੜੀ ਤੂੰ ਚੰਗੇ ਤੋਂ ਪੈ ਮਰਹਬਾ ਜਿਹੜਾ ਔਲਾਦ ਵਾਲੇ ਹਰ ਸਰ 'ਤੇ ਜ਼ਰੂਰ ਆਉਣੇ ਜਿਹਦੀ ਛੋਟੀ ਔਲਾਦ ਹੋਵੇ ਮਾਫ਼ੀ ਮੰਗੀਏਸ ਜ਼ਾਦੇ ਰਾਹ ਦਿੱਤਸ ਆਦੇ ਕੂਫੇ ਦੇ ਫਲਾਂ ਚੌਕੀ 'ਚੋਂ ਛੁੱਤਰ ਸਵਾਰ ਕਾਫਲੇ ਇਹ ਮਜ਼ਲੂਮ ਦਾ ਰੋਜ਼ਾ ਗਵਾਏ ਹੁਸੈਨ ਦਾ ਮਿੰਬਰ ਕਾਇਮ ਨੂੰ ਹਾਜ਼ਰ ਨਾਜ਼ਰ ਕਰਕੇ ਮੈਂ ਅਹਵਾਲ ਅਗਰ ਫਿਤਰਤ ਦਾ ਸਹਾਰਾ ਲਏ ਜਿਵੇਂ ਪੜ੍ਹਮ ਜਾਂ ਜਿਵੇਂ ਬਜ਼ੁਰਗਾਂ ਪੜ੍ਹੇ ਇੱਕ ਇੱਕ ਲਫ਼ਜ਼ ਦਾ ਮੈਂ ਜ਼ਾਮਿਨਾ ਕਾਇਮ ਦੇ ਦਰਬਾਰ 'ਚ ਵੀ ਮੈਂ ਪੜ੍ਹਨ ਵਾਸਤੇ ਤਿਆਰ ਹਾਂ ਝੋਲੀ ਫੈਲਾ ਕੇ ਹਾਜਤ ਮੰਗ ਲਵੇ ਅਗਰ ਹੰਝ ਆਵੀ ਨਾ ਆਵੀ ਤਾਂ ਵੱਧ ਸਰ ਝਿੱਕਾ ਕਰਕੇ ਵਾਰਸਾਂ ਦੀ ਨਾਰਾਜ਼ਗੀ ਹੈ ਤਾਂ ਮਾਫ਼ੀ ਮੰਗੇ ਮੈਂ ਇਹਨਾਂ ਦੇ ਜਨਾਜ਼ਿਆਂ ਕੋਲੋਂ ਪੁੱਤਰ ਮੰਗਦਾ ਹੀ ਡਿੱਠਾ ਔਲਾਦ ਰਿਜ਼ਕ ਮੰਗਦਾ ਡਿੱਠਾ ਕਾਰੋਬਾਰ ਮੰਗਦਾ ਡਿੱਠਾ ਸ਼ਿਫਾ ਮੰਗਦਾ ਮੈਂ ਡਿੱਠਾ ਤੇ ਕੋ ਹਰ ਸ਼ੈ ਨਾਲ ਨਵਾਜ਼ਣ ਤਾਂ ਵੱਧ ਕਾਇਮ ਦੇ ਜ਼ਹੂਰ ਦੀ ਦੁਆ 'ਚ ਮੰਗੇ ਮੰਗੇ ਸਹੀ ਜ਼ਿੰਦਗੀ ਦਾ ਕੋਈ ਪਤਾ ਨਹੀਂ ਹਰ ਬੰਦਾ ਸ਼ਾਮਿਲ ਹੈ ਬਾਹਰ ਖਲੋਤੇ ਬੰਦੇ ਮੈਂ ਰੋਂਦੇ ਵੇਖ ਰਿਹਾ ਪਰਦੇਦਾਰ ਮਾਵਾਂ ਭੈਣਾਂ ਸੈਯਦਾਦੀਆਂ ਤੁਹਾਡੇ ਪਰਦੇ ਸਲਾਮਤ ਹੋਵਣ ਸੈਯਦਾਦੀਆਂ ਕਨੀਜ਼ਾਂ ਤੁਹਾਡਾ ਸ਼ੁਮਾਰ ਹੋਵੇ ਬੀਬੀ ਤੁਹਾਡੀ ਮੁਕਾਣ ਕਬੂਲ ਕਰੇ ਜੇ ਮਾਂ ਝੱਲਣ ਆਵੇ ਮੁਕਾਣ ਤਾਂ ਦਿਵਾਏ ਸਹੀ ਆਜ਼ਾਦ ਹੋ ਗਏ ਚੌਕੇ ਚੈਨ ਤਾਂ ਕਾਫਲਾ ਗੁਜ਼ਰ ਗਿਆ ਹੀ ਦੌੜਦੇ ਤਾਂ ਰਹਿਣ ਉੱਠਾਂ ਦੇ ਪੈਰਾਂ ਨਾਲ ਉੱਡੀ ਹੋਈ ਧੂੜ ਜਿਹਦੇ ਜਿਹਦੇ ਨਜ਼ਰ ਆਈਏ ਦੌੜੇ ਹਨ ਕਿੱਥੇ ਉੱਠਾਂ ਦੀ ਰਫ਼ਤਾਰ ਕਿੱਥੇ 5-7 ਸਾਲ ਦੇ ਕੈਦੀ ਅੱਛਾ ਇਹ ਗੱਲੀ ਦਾ ਮੋੜ ਜੋ ਵੱਲੇ ਨਾ ਤਾਂ ਭਰਾ ਦੇ ਹੱਥ ਨਾਲ ਹੱਥ ਛੁੱਟ ਗਏ ਤਾਂ ਲਵਦੀ ਚਾਚਾ ਮਲਿਕ ਮੁਖਤਾਰ ਖੋਖਰ ਉਹ ਇੱਥੇ ਇੱਕ ਬੰਦ ਪੜਦਾ ਹੀ ਦੀਵਾਰ 'ਤੇ ਮੱਥਾ ਰੱਖ ਕੇ ਬੈਠਾ ਦੇ ਤੂੰ ਵਹਿੰਦਾ ਹੈ ਤਾਂ ਵੰਜ ਵੇ ਵੀਰੋ ਅਲ ਰੱਬ ਵਤਨੇ ਪਹੁੰਚਾਵੀ ਮਨ ਆਖੇ ਆਪਣੀ ਅਮੜੀ ਕੋ ਜਦਾਂ ਆ ਉਜੜੀ ਗੱਲ ਆਵੀ ਆਖੇ ਦੁੱਖਾਂ ਦਰਦਾਂ ਕੀਤੇ ਅੰਮਾ ਤੇ ਗਰੀਬ ਪੁਜਾਇਆ ਹਾਵੀ ਭਲਾ ਹੋਵੇ ਯਾਰ ਹਰ ਬੰਦਾ ਸ਼ਾਮਿਲ ਹੈ ਬਿਲਕੁਲ ਵਹਿਣ ਦੇ ਕਰੀਬ ਆਵਾਂ ਰਾਤ ਮੁੱਕੀ ਤੇ ਕੂਫਾ ਨਾ ਮੁੱਕਾ ਦੀ ਚੜ੍ਹਤ ਦਰਖਤ ਛੁੱਪ ਬੈਠੇ ਸ਼ਿਕਾਰੀ ਜੰਗਲ ਜਾਵੇ ਨਾ ਤਾਂ ਪੰਛੀ ਘੋਂਸਲੇ ਛੁੱਪ ਪੈਂਦੇ ਨੇ ਦੋ ਯਤਰਾ ਮਿੰਟ ਦੀ ਤਮੀਦ ਵਹਿਣ ਕਰਵਾਂ ਤੇਰੀਆਂ ਅੱਖੀ ਨਾ ਸੁਗਾਵਾਂ ਅਜ਼ਾਦਾਰ ਹੋ ਇਮਾਮ ਹੁਸੈਨ ਦੇ ਜ਼ਾਕਿਰ ਵੀ ਸ਼ਾਮਿਲ ਮੁਕਾਣੇ
ਨੁਕਰਾਨੀ ਹਾਰ ਇਸ ਦੀ ਪਾਣੀ ਭਰਨ ਆਈ, ਡੋਲ ਪਾਣੀ ਦਾ ਭਰ ਲਿਆ, ਸਾਫ ਪਾਣੀ ਆਈ, ਚੰਨ ਵਰਗੇ ਚਿਹਰੇ ਅਕਸ ਡਿੱਠੇ, ਸਾਇਆ ਡਿੱਠਸ, ਇਹਦੇ ਹੱਥੋਂ ਡੋਲ ਡਾਏ ਪਿਆ ਤਾਂ ਇਹਦੇ ਬੱਚੇ ਦਾ ਦੁੱਖ। ਅਗਰ ਕੋਈ ਔਲਾਦ ਵਾਲੀ ਮਾਂ ਤਦੇ ਬੱਚੇ ਕੋ ਕਹਿ ਦੁਖੀ ਹਾਲਤ 'ਚ ਵੇਖ ਸੀ, ਮਰਦ ਗੁਜ਼ਰ ਵੈਂਦਨ, ਮਸਤੂਰਾਂ ਨਹੀਂ ਗੁਜ਼ਰਦੀਆਂ ਅਗਰ ਔਲਾਦ ਰੱਖਦੀਆਂ ਹੋਵੇ, ਇਹਦੇ ਹੱਥੋਂ ਡੋਲ ਡਾਏ ਪਿਆ। ਇਹ ਮਸਤੂਰ ਦੀ ਫਿਤਰਤ 'ਤੇ ਸ਼ਾਮਿਲ ਹੈ, ਪਹਿਲੇ ਸਾਇਆ ਡਿੱਠਸ ਵਤ ਹਕੀਕਤ ਅਤੇ ਸੈਦ ਸਹਿਮੇ ਅਧੀ ਸਹਿਮੋ ਨਹੀਂ ਡਰੋ ਨਹੀਂ। ਇੱਕ ਗੱਲ ਦਾ ਮੈਂ ਕੋਈ ਜਵਾਬ ਦਿਓ, ਜੈ ਮਾਂ ਤੂੰ ਨਿਖੜ ਕੇ, ਜੈ ਮਾਂ ਤੂੰ ਰੁਸ ਕੇ, ਤੂੰ ਸਰਾਤ ਦਰਖਤ ਗੁਜ਼ਾਰੀ ਉਸੀ ਮਾਂ ਤਾਂ ਮਰ ਗਈ, ਕਦੀ ਆਏ ਨਿਕਲੀਏ ਠੱਡਾ ਸਾ ਭਰ ਗਿਆ ਦਿਲ, ਅਸਾਂ ਸਾਲ ਕੈਦ ਗੁਜ਼ਾਰੀਏ, ਅਸਾਂ ਕਹਿ ਆਮ ਮਾਂ ਦੇ ਪੁੱਤਰ ਨਹੀਂ ਸਾਡੀ ਮਾਂ ਬਤੂਲ ਹੈ, ਅਸਾਂ ਸੈਦ ਆਏ ਭੇੜੀ ਦੇ ਨਸੀਬ ਹੋਵੇ ਜਵਾਨੀਆਂ ਮਾਣੇ। ਅੱਛਾ ਇਹ ਦੌੜ ਪਈ ਪਾਣੀ ਯਾਦ ਹੀ ਨਿਸ ਰਿਹਾ, ਮਾਲਕ ਪੁੱਛਿਆ ਗਈ ਤਾਂ ਪਾਣੀ ਭਰਨ ਆਵੇ, ਆਦੀਏ ਨਮਕ ਹਲਾਲ ਕਰਨ ਆਈਆਂ, ਜੰਨਤ ਖਰੀਦ ਕੌਣ ਵਿਚੇਂਦਾ, ਮੁਸਲਿਮ ਦੇ ਪੁੱਤਰ ਹੈ ਇਹ, ਮੋਮਨਾ ਆਏ ਜਿਵੇਂ ਫਿਰਾਉਣ ਦੇ ਘਰ ਆਸੀ ਆਈ, ਆਰ ਇਸ ਦੇ ਘਰ ਮੋਮਨਾ ਆਵੇ। ਇਹ ਚਾਦਰ ਚਾਹੀਏ ਇਸ ਨਾਲ ਲੈਣ ਨਹੀਂ ਸੰਭਲੀ, ਮਹਿਮਾਨ ਬਣਾ ਕੇ ਘਰ ਘਿਨਾਈ, ਚੋਟੀਆਂ ਦਵਾਈਆਂ, ਨਵੀਆਂ ਪੁਸ਼ਾਕਾਂ ਪਵਾਈਆਂ, ਗੁੱਲਣ ਖੇਲ ਮੇਰੇ ਹਿੱਸੇ ਦੀ ਮਜਲਸ ਮੁੱਕ ਗਈ। ਇੱਕ ਸੈਦ ਉੱਠ ਕੇ ਆਖਿਆ ਵੇ ਨਵੇਂ ਚੋਲੇ ਤਾਂ ਪਵਾਇਸ ਜੋ ਕੱਲ ਕਫਨ ਦੀ ਝਾ ਕੰਮ ਦੇ, ਭਲਾ ਹੋਵੇ ਯਾਰ ਜਿਹੜਾ ਇੰਤਜ਼ਾਰ 'ਚ ਬੈਠਾ ਦਾ ਆਪਣਾ ਮੁਕੱਦਰ, ਜਿਹੜਾ ਮੁਕਾਣੀ ਬਣ ਕੇ ਆਇਆ ਬੈਠਾ, ਹਾਏ ਨਾ ਕਰ ਸਕੇ ਤਾਂ ਜ਼ਬਾਨ ਹਲਾ ਕੇ ਆਖੇ ਜੋ ਭਲਾ ਹੋਵੇ। ਧੀਆਂ ਦੇ ਪਰਦੇ ਹੋਵੇ, ਭੈਣਾਂ ਦੇ ਨਸੀਬ ਹੋਵੋ, ਖਾਣਾ ਦੇਵਾਂ ਪਤਾ ਨਹੀਂ ਕਿਤਨੇ ਪਹਾੜਾਂ ਦੇ ਭੁੱਖੇ ਹਨ। ਇਹ ਮੁਕੱਦਮੀਨ ਬਜ਼ੁਰਗ ਜ਼ਾਕਿਰ ਕੱਛੀ ਦੇ ਪੜਦੇ ਹਨ, ਅਹਵਾਲ ਦਾ ਬਹੁਤ ਸੋਹਣਾ ਜੁਮਲਾ ਪੜਦੇ ਹਨ, ਖਾਮੋਸ਼ ਰਹੇ ਪਤਾ ਨਹੀਂ ਕਿਤਨੇ ਪਹਾੜਾਂ ਦੇ ਭੁੱਖੇ ਹਨ, ਮਾਂ ਬਣ ਕੇ ਖਾਣਾ ਖਵਾਇਸ ਵੱਡੇ ਕੁ ਸਾਹਮਣੇ ਛੋਟੇ ਕੁ ਝੋਲੀ 'ਚ, ਇੱਕ ਲੁਕਮਾ ਤੁੜੇਂਦੀ ਹੈ ਸੱਤ ਸੱਤ ਵਾਰੀ ਮੂੰਹ ਚੁੰਮਦੀ ਹੈ, ਤੀਜਾ ਲੁਕਮਾ ਇਬਰਾਹੀਮ ਦੀਆਂ ਅੱਖਾਂ ਨਹੀਂ ਸਾਵਣ ਦੇ ਬਦਲ ਬਵਾਣੇ ਲਿਆ, ਹਿਚਕੀਆਂ ਲੈ ਕਰੋ ਲੈ ਹੱਥੋਂ ਖਾਣਾ ਡਾਏ ਪਿਆਸ, ਹੱਥ ਬਣ ਕੇ ਅਧੀਰ ਰੋਂਦਾ ਜੋ ਬੈਠੇ ਕਨੀਸ਼ ਕੋ ਗਲਤੀ ਕੀਤੀ ਹੈ, ਗੱਲ 'ਚ ਬਈ ਪਾ ਕੇ ਅਦੇ ਕਨੀਜ਼ ਨਾ ਛਡਾ ਤੈ ਮੁੱਦਤ ਬਾਦ, ਮਾਂ ਦਾ ਪਿਆਰ ਯਾਦ ਦਿਵਾਏ ਜਦਾਂ ਵਸਦਾ ਮਦੀਨਾ ਹਾ ਮੈਂ ਮੋਸੇ ਲੈਂਦੀ ਆ, ਸਾਰੇ ਕੁਰਲਾਓ ਨਾ ਯਾਰ ਸਾਰੇ ਸ਼ਾਮੇ ਲਵਾਂ ਤੇ ਵੈਣ ਸੁਣਾਵਾਂ, ਇਜਾਜ਼ਤ ਮੰਗਦੇ ਰਹੇ ਬਾਰਾਂ ਪੌੜੀਆਂ ਉੱਚਾ ਮਕਾਨ, ਦੋ ਬਿਸਤਰ ਬਣਾਏ ਸਾ ਦਿਲ ਹਿੱਕ ਬਣਾ, ਈਦ ਦੀ ਰਾਤ ਤੇ ਮਾਵਾਂ ਤੇ ਬਹਿਣਾਂ ਦੇ ਹਿੱਸੇ ਦੀ ਰਾਤ, ਅੱਗੇ ਜਿਤਨੀਆਂ ਈਦਾਂ ਜ਼ਿੰਦਾ ਨੇ ਸਨ ਅਲੈਦਾ ਅਲੈਦਾ ਬੰਦ ਕਰ ਛੁੜੇਂਦੇ ਹਨ, ਅੱਜ ਹੀ ਈਦ ਦੀ ਰਾਤ ਤੇ ਕਹਿ ਮਾਂ ਦੇ ਤਜਰਬਾ ਕਰਾਏ, ਕੋਈ ਮੇਰੀ ਚਿੱਟੇ ਸਰ ਵਾਲੀ ਮਾਂ ਪਰਦੇ 'ਚ ਬੈਠੀ ਹੋਵੇ ਅਤੇ ਸਾਹਿਬੇ ਔਲਾਦ ਹੋਵੇ, ਸੱਤ ਪੁੱਤਰ ਹੋਵੇ ਨਾ ਮਾਂ ਦੇ ਅਤੇ ਈਦ ਵਾਲੀ ਰਾਤ ਆ ਜਾਵੇ, ਛੀ ਮਾਂ ਦੇ ਕੋਲ ਬੈਠੇ ਹੋਵੇ, ਸੱਤਵਾਂ ਕੈਦੀ ਨਾ ਹੋਵੇ, ਬਾਹਰ ਦੇ ਮੁਲਕ ਰਹਿੰਦਾ ਹੋਵੇ ਅਤੇ ਵੀਜ਼ਾ ਨਾ ਮਿਲੇ, ਜ਼ਵਾਰੀ 'ਤੇ ਜਾਵੇ ਅਤੇ ਰਹਿ ਜਾਵੇ, ਇਮਤਿਹਾਨ ਹੋਵੇ ਅਤੇ ਸਕੂਲ ਵਾਲੇ ਛੁੱਟੀ ਨਾ ਦੇਵੇ, ਹਾਸਟਲ 'ਚ ਰਹਿਣਾ ਪੈ ਵੇ, ਛੇ ਪੁੱਤਰ ਕੋਲ ਲੈ ਕੇ ਮਾਂ ਖਾਣਾ ਨਾ ਖਾਸੀ, ਇਹ ਮਾਂ ਦੀ ਫਿਤਰਤ ਦੱਸ ਰਿਹਾ, ਸ਼ੋਹਰ ਆਖਸੀ ਨਾ ਖਾ ਲੈ ਈਦ ਦੀ ਰਾਤ, ਤੇਰਾ ਨਾ ਖਾਵਣਾ ਬਦ ਸਮਣੀ ਹੈ, ਤੂੰ ਨਾ ਖਾਸੇ ਤਾਂ ਕੋਈ ਨਾ ਖਾਸੀ, ਆਖਸੀ ਚੰਗਾ ਨਹੀਂ ਲੱਗਦਾ ਉਹ ਪੁੱਤਰ ਮੰਗਾ ਦੇ ਜਿਹੜਾ ਪਰਦੇਸ ਹੈ, ਜਨ ਰੋਣ ਨਹੀਂ ਆਇਆ ਲਾਹੌਰ ਦਾ ਮੂੰਹ ਕਰਕੇ ਆਖੋ ਗਾਲੀ ਦੀ ਭੈਣ ਤੇਰਾ ਆਪਣਾ ਮੁਕਦਾਰ, ਈਦ ਵਾਲੀ ਰਾਤ ਜੋੜੀ ਕਾਤਿਲ ਦੇ ਘਰ, ਮੈਂ ਨੌਕਰ ਮੈਂ ਨੌਕਰ ਅੱਧੀ ਰਾਤ ਚਾਚ ਹਰਾਮੀ ਘਰ ਆਏ, ਮੋਮਨਾ ਖਾਣਾ ਨਹੀਂ ਤੇ ਨਿਸ ਖਾਧਾ, ਕਿਉਂ ਨਹੀਂ ਖਾਂਦਾ ਲਪਸਿਨ ਤਾਂ ਖਾਸਾ, ਕੌਣ ਮੁਸਲਿਮ ਦੇ ਪੁੱਤਰ, ਸਮਾਈ ਆਪ ਖੜੀ ਗਈ ਪੈਰਾਂ ਤਲੋ ਜ਼ਮੀਨ ਨਿਕਲ ਗਈ ਅਤੇ ਸਵਾਲ ਕਰਕੇ ਪਈਆ ਦੀਏ ਤੇਰੀ ਮਹਿਕੂਮਾ, ਇਹ ਖਿਆਲ ਜ਼ਹਿਨ 'ਚੋਂ ਕੱਢ ਛੋੜ, ਅਦੇ 2000 ਦਿਰਹਮ ਨਕਦ ਇਨਾਮ ਹੈ, ਅਧੀਏ ਕੋਈ ਪਿਆ ਖੁਲਾਵੇ ਮੁਹੰਮਦ ਦੀ ਧੀ ਦੇ ਵਾਲ ਤੂੰ ਨਾ ਖੁਲਾ, ਮੈਂ ਮਾਸ਼ਰੇ ਸੈਣ ਦੇ ਮੱਥੇ ਕਿਵੇਂ ਲੱਗਸਾਂ, ਇਡੋ ਮੋਮਨਾ ਮਿਹਨਤ ਕੀਤੀ ਹੈ ਇਡੋ ਨਿੱਕੇ ਕੋ ਮਾਂ ਚਾਹੇ, ਹਾਂ ਨਾ ਲੈਸ ਮੁੱਦਤ ਦੇ ਨਿਖੜੇ ਬੱਚੇ ਕੋ ਜਦੋਂ ਮਾਂ ਮਿਲਦੀ ਹੈ ਉਤਨੇ ਤੱਕ ਮਾਂ ਦਾ ਦਿਲ ਨਹੀਂ ਭਰੀਂਦਾ ਜਬ ਤੱਕ ਆਪਣੇ ਪੁੱਤਰ ਦਾ ਮੂੰਹ ਨਾ ਚੁੰਮੇ,
مدت دے لکھڑے ہویا ہیں، ماں رخسار چمکیا کہ ابراہیم لال جاگ، تھک پیا میں جو قاتل دے گھر نیندر آ گئی، یاد نہیں رہا جو قاتل دا گھر ہے، بڑے بھران جگاونا شروع کی تسا دے محمد جاگ، ہنے مینوں ماں ملن آئی ہے، جے ابتدا توجہ نال سنیے لے جا پہچانے اس چلے جے تو یتیم محسوس ہوئے نہ دے کہیں دے بالے کمینہ مسائیں دے اسے نہ دے دوکھا نہ دے جھوٹ نہ بول لے جا دسیں دے رلے ہوئے یتیم آدھے جے ویلے دا میں گھر آیا ماں دلاں سد مرے دل بہڑا دلاں جے دل نہ مائیے نہ کوئی بہن امیر ہوئے جنی اگلی سطر دے ہائے نہ نکلے گھر علی نو آدھے اتلے مکان دی چابی مومن انکار کی دے لکھنو دا سید محمد علی بہور الغم لکھیے اس او جوان او ماتمیوں او لکھ دے حرامی تازیہ نہ چاہے بانے دے ماتمیوں اپنے گھر والی نو نو تازیہ نے مارے اس ناوہ تازیہ نہ لگائے مدینے دبائی ودھا گیا دی زہرہ میں نوکر ہاتھ نہ جوڑو مجلس سے جتنے سید بیٹھے ہو ہاتھ کھڑا کرو میں معافی مانگ میں تاری نوکرانی دا پوترا باہنی دا بالا غیر سیداں میں کو معاف کرائے جتھا کوئی سید ماں سید آدھی بیٹھی ہے معاف کرائے ستر اوکھی پڑھن لگا او جوانو حرامی ایک پتھر دا ٹکڑا چاہے تالا پتھر نال تروڑن لگے جس گل دی معافی منگی ہے مرے دا تالے دے لگ دا ماد جگر دے پی اندھیرا کمرہ کہیں ویلے او دیوار نال کہیں ویلے او دیوار نال ہاتھ ودا ودا اتنا جان دے آئے عرب دے لوگ مہمان دے ظلم نہیں کریں دے استری جھڑک دی تھی بچا رکے دارے نکا دے تیرے مہمان یاوری زیب جیویں جیویں ہاتھ چہدہ آئے تلیاں ہوا اچ پٹی دیا بھی بچا گوالا آیا دے یتیم بھی ہاتھ اسیر بھی او مان رب دے لا سوال کر جتنا سارے شامل ہو ستر اگلی اوکھی ہے بھرا منت کی تھی اس اجر رسالت دیتا ہے میں ادب وچ کھڑا پڑھدا جو کہ ہزار دا دل نہ دکھے جنو اجر رسالت دی سمجھ نہ آئی ہوئے ایک بزرگا دا پڑھے ہویا بند پڑھنا او پڑھدے المنحوس اکاب دے پنجے وچ تے دو ننے بول بولا پھس گئے زلفے چھت پائے تو دے پردے سلامت ہوئے ماں ول والدہ دی عمر دیں ہتھ بل کے پیاں دیں بند دوبارہ پڑھ منحوس اکاب دے پنجے ویچ تے دو ننے بول بول پھاس گئے ماری اے جائی جھاک ظلم دی ظالم رکھ سارے آتے انج نپ کے ٹرائے جی میں پرندے نپ کے شکاری جنگل تو باہر آندن شاہ جی میں سترہ پڑھیاں بزرگ ذاکر سید ریاض حسین سرتوال والے
ਆ ਕਿਸਰੇ ਜਵਾਨ ਬਛੜਾ ਪਰਿੰਦਿਆਂ ਦੇ ਪਰ ਆਉਂਦੇ ਨੇ ਕਿ ਆ ਬਾਜ਼ੂਏ ਚ ਪਕੜਾ ਸੁਭਾਣਿਆ ਲਿਆ ਦਿਲ ਦੁਖੇ ਤਾਂ ਮਾਫ਼ ਕਰਾਇਓ ਤੂੰ ਪਕੜਾ ਸੀ ਤੁਮਾ ਕੰਘੀਆਂ ਨੇ ਦੀ ਬਾਰਾਂ ਪੌੜੀਆਂ ਉੱਚਾ ਮਕਾਨ ਸੀੜੀਆਂ ਲਾਹਣੀਆਂ ਸ਼ੁਰੂ ਕੀਤੀਆਂ ਕਿੱਥੇ ਕਿੱਥੇ ਮਾਤਮੀ ਬੈਠੇ ਹਾਏ ਨਾ ਨਿਕਲੇ ਤਾਂ ਸਰ ਤੇ ਮਾਤਮ ਦਾ ਪੁਰਸਾ ਚਲੀ ਆਇਆ ਨਾ ਵੀ ਪੌੜੀ ਤੇ ਆਇਆ ਇਹਦੇ ਜ਼ੈਲ ਚ ਜ਼ੁਲਮ ਇਸ ਛੋੜੇ ਨਹੀਂ ਇਸ ਸੱਟੇ ਇਹੋ ਜਿਹਾ ਨੁਕਸਾਨ ਹੋਏ ਛੋਟੇ ਦੀ ਪਛਾਣੀ ਫਟ ਗਈ ਆ ਸਾਰੇ ਕੋ ਲਓ ਨਾ ਯਾਰ ਆ ਲਾਹੌਰ ਵਾਲੀ ਸ਼ੇਰ ਹਸਨ ਬਾਈ ਕਰਬਲਾ ਦੇ ਸ਼ਿਰੋਹਾਨੀਏ ਤੇ ਆਪ ਸਮਝੀਏ ਜਿਹੜੀ ਰਾਤ ਪਈ ਆਉਂਦੀ ਹੈ ਗੱਲਾਂ ਜ਼ੈਲੇ ਤੇ ਰੱਖਾ ਆਪ ਸਮਝਿਆ ਯਤੀਮ ਖੜੇ ਰਹੇ ਉਹ ਜਵਾਨੋ ਜਿਹੜੀਆਂ ਰਿਵਾਇਤਾਂ ਜ਼ਾਕਿਰ ਘੱਟ ਪੜਦੇ ਮੇਰੀ ਸ਼ੈਨ ਮੈਨੂੰ ਤਾਕਤ ਦੇਵੇ ਮੈਂ ਪੜ੍ਹ ਲਵਾਂ ਜਵਾਨ ਬਰਦਾਸ਼ਤ ਕਰਕੇ ਸੁਣ ਲਵੇ ਦੀ ਚੜ੍ਹੇ ਉਹ ਮੇਰੀਆਂ ਮਾਵਾਂ ਭੈਣਾਂ ਕੂਫੇ ਦੀਆਂ ਮੁਸਲਮਾਨ ਔਰਤਾਂ ਆਪਣੇ ਛੋਟੇ ਬੱਚਿਆਂ ਨੂੰ ਈਦ ਦੀ ਤਿਆਰੀ ਕਰਾਈ ਮਾਵਾਂ ਲਵੇ ਕੱਪੜੇ ਪਵਾਏ ਮਾਵਾਂ ਛੋਟੀਆਂ ਦਵਾਈਆਂ ਪਿਓਆਂ ਦੀਆਂ ਉਂਗਲੀਆਂ ਪਕੜ ਕੇ ਕੂਫੇ ਦੇ ਮੁਸਲਮਾਨ ਮਸਤਾਂ ਚ ਦਾਖਲ ਹੁੰਦੇ ਰਹੇ ਕੰਡ ਕਰ ਜੇ ਕੋ ਰੋਵਣ ਨਾ ਆਵੇ ਰੁਕਈਆ ਦੇ ਲਾਲ ਆਉਂਦੇ ਵਹਿੰਦੇ ਦਾ ਰਾਹ ਦੇਖ ਰਹੇ ਈਦ ਨਮਾਜ਼ ਪੜ੍ਹਨ ਦੇ ਬਾਅਦ ਹਰ ਮੁਸਲਮਾਨ ਆਪਣੇ ਘਰੋਂ ਜਾਨਵਰ ਕੱਠੇ ਸੈਦਾ ਮਾਫ਼ ਕਰਾਏ ਬੇਗੈਰਤ ਲੱਗਾ ਆਇਆ ਹੈ ਇਸ ਰੁਕਈਆ ਦੇ ਪੁੱਤਰਾਂ ਦੇ ਗੱਲ ਰੱਸੀਆਂ ਪਾਈਆਂ ਆਦੇ ਲੋਕ ਜਾਨਵਰ ਦੀ ਬਾ ਕਰੇ ਸੇਲ ਅੱਜ ਮੈਂ ਰੁਕਈਆ ਦੇ ਲਾਲ ਹਰ ਬੰਦਾ ਸਰ ਤੇ ਮਾਤਮ ਦਾ ਪੁਰਸਾ ਹੱਥ ਕੋਈ ਨਾ ਜੋੜੇ ਭੈਣਾਂ ਦੇ ਨਸੀਬ ਹੋਵੋ ਆਜ਼ਾਦਾ ਰਹੋ ਮਾਤਮੀਓ ਇਸ ਰੱਸੀਆਂ ਪਵਾਈਆਂ ਇਹਦੀ 9 ਸਾਲਾਂ ਦੀ ਧੀ ਹੈ ਜਿਹੜੀ ਭੱਜ ਕੇ ਮਕਾਨ ਦੀ ਛੱਤ ਚੜ ਗਈ ਹੈ ਹਕਲਾ ਖੜੀ ਮਰੇਂਦੀ ਹੈ ਆਦੀਏ ਕੂਫੇ ਦੇ ਮੁਸਲਮਾਨ ਭਾਜਾਓ ਮੇਰੇ ਮਹਿਮਾਨ ਇਹ ਅਬਾਸ ਤੇ ਭਣੇ ਇਹਦੇ ਹੱਥ ਨੱਪ ਲਓ ਯਾਰ ਆਖਿਰ ਕਹਿ ਮਾਂ ਦਾ ਪੁੱਤਰੇ ਕਹਿ ਭੈਣ ਦਾ ਫਿਰਾ ਹੈ ਮੁਸਲਿਮ ਦੀ ਜੋੜੀ ਦਾ ਆਪਣਾ ਮੁਖਦਰ ਛੁਡਾਵਣ ਵਾਲਾ ਕੋਈ ਨਾ ਘੋੜੇ ਤੇ ਚੜਾਏ ਵਾਲ ਚ ਹੱਥ ਪਾਇਆ ਹੈ ਆ ਦਿਲ ਕਤਲ ਨਾ ਕਰ ਅੱਜ ਈਦ ਦਿਹਾੜਾ ਹੈ ਹਾਰੇ ਸਾਦੇ ਲਹਣ ਦੇ ਸਾਡੀਆਂ ਭੈਣਾਂ ਦਾ ਇੰਤਜ਼ਾਰ ਮੁੱਕਣ ਗੱਲ ਚਾਚੇ ਕੀਤੀ ਹੈ ਅਗਰ ਮੈਂ ਵਜ਼ਾਹਤ ਚੱਕਰਾਂ ਕੋਈ ਬੰਦਾ ਮਰ ਵੈਸੀ ਆਦਾ ਆਪ ਤਾਂ ਘੋੜੇ ਤੇ ਚੜਿਆ ਹੈ ਬੱਚੇ ਨਾਲ ਚੜਾਇਸ ਨਹੀਂ ਇਸ ਵਾਲਾ ਚ ਹੱਥ ਪਾਇਆ ਹੈ ਉਹ ਜਵਾਨੋ ਪੈਰ ਜ਼ਮੀਨ ਮੰਗਦੀ ਰਹੀ ਹੈ ਸਾਰੇ ਸਰ ਤੇ ਮਾਤਮ ਦਾ ਪੁਰਸਾ ਮਾਵਾਂ ਭੈਣਾਂ ਸਹੀ ਆਜ਼ਾਦੀਆਂ ਆ ਦਿਲ ਕਮੀਲਾ ਸਾਨੂੰ ਕਤਲ ਕਰ ਸਾਨੂੰ ਬਾਜ਼ਾਰ ਚ ਲੈ ਚੱਲ ਇਹ ਬੰਦੇ ਆਪਣੇ ਜਨਾਜ਼ਿਆਂ ਤੇ ਬਾਈ ਖੜੀਆਂ ਕਰਕੇ ਰੋਂਦੇ ਆ ਮੇਰਾ ਬਾਰਵਾ ਮੌਲਾ ਅੱਜ ਅਜ਼ਾਦਾਰਾਂ ਨੂੰ ਕੁਰਲਾਉਂਦਾ ਦੇਖ ਭੈਣ ਦੇ ਨਸੀਬ ਹੋਵੋ ਮੈਂ ਨੌਕਰਾਂ ਬਈ ਅਸਲ ਕਰਬਲਾ ਚ ਸਿਰੋਹਾਨੀਅਤ ਆਦਲ ਵਿਚੇ ਦਾਲੇ ਸਾਨੂੰ ਘੋੜੇ ਤੇ ਚੜਾ ਲਾਏ ਮਦੀਨੇ ਲੈ ਜੁਲ ਮਾਮਾਨ ਫੀਆ ਬੜਾ ਅਮੀਰ ਆਦਲ ਨਾ ਮੰਜ਼ੂਰ ਆਦਲ ਵਤ ਨਮਾਜ਼ ਪੜ੍ਹਨ ਲੈ
جڑی روے تذاکر چھپاوے نے نماز پڑھی اس دعا منگی نے میرا اللہ عدل کرے نماز ختم کر کے دعا منگی نہیں آتے جلدی کرو چولے لہاؤ وڈے لہایا ہے نکا وڈے تو دیتا ہے آتے ہارے سنوا کنڈ ولاوے اے دیتا ہے میرا حال آندا ہے پیران آتا ہے پاڑ اللہ للہ آئے لہچا چولا راہ دیکھ حوصلے نال اے ذریعے اگر جذبات تے کنٹرول کر کے شہادت سنو حسن بھائی علماء دے سر تے قرآن رکھائے کیمرے چ مجلس محفوظ ہے اگر آخن رضوان غلط پڑھا ہے میرا قتل تہاڈے تے معاف اگر میں صحیح پڑھا امام زمانہ نو پرچاونی دے میں شریعت رکیندی ہے حیوان دے سامنے حیوان ذبح نہ کرو چھوٹا دہداری آیا اے بچے دا سر جدا کیتا ہے اے سر رکھن دی ہے چھوٹے لاش نو ہانا لایا آدھے کلا نہ چھوڑ میری مائی تو ہے انہیں برداشت کوئی نہیں کرنا او جوانو ماتمیو جڑے آزادار اولاد رکھ دیو اے حرامی جوان آئی پانچ سال دا نہیں سیاد ابراہیم سر نال کوئی نہیں راویہ دے بھرا نوہانا لائی بیٹھا ہے سر رکھ کے واپس آیا ہے اے ہاتھ چھڑیں دے بھرا نو نہیں چھڑیں دا شہید جڑے پسے گردن زیبے ہوئے ایک حسین دعا ابراہیم جیوے جو بھرات ستا ہویا حرامی تلوار ماری ہے کتیاں یا رکھا جو ویڑا لے تمان کرے آیا ہاوے اماں سادے سامنے پہ ماتم دا پرسا دے ہو زندگی دا کوئی پتہ نہیں ہے لاش دریا شتی ہے اصل دے بچے دا ماتم دلیل ماں آ گئی ہے اس لاش دریا ستیل مسیب شہر ہے او جوانو پہلے شہر نائی ایک زمیدار آ دے دا نام مسیب آئی سائن جعفر دمان لکھا ہے لاشا سٹیاں پانی جنوب دلڑتا ہے لاشا شمال دلڑیا ہے ایک زمیندار آدھے میں پانی لائی کھڑا ہے میں ڈٹا ہے دریا اچ دو لاشے کنارے تے ایک مزدور ہے جہدا ہاتھ زخمی ہے جہد کھلے ہوئے والے آدھے دفن کر چھوڑو